ਤਰਾ ਸਰ ਐਚਓਡੀ ਸਾਡੇ ਕਾਲਜ ਦੇ ਕੁੜੀਆਂ ਨਾਲ ਗਲਤ ਗੱਲਾਂ ਕਰਦੇ ਆ। ਮੈਂ ਰੋਇਆ, ਮੇਰੇ ਦਿਲ ਕਹਿੰਦਾ ਮੈਂ ਜੱਫੀ ਪਾ ਕੇ ਰੋਵਾਂ ਕਿਸੇ ਨੂੰ। ਮੈਂ ਕਿਸੇ ਪੇੜ ਨੂੰ ਜੱਫੀ ਪਾ ਕੇ ਰੋਣਾ, ਤੁਸੀਂ ਮੇਰਾ ਹੌਸਲਾ ਵਧਾ ਸਕਦੇ ਹੋ, ਮੇਰੀ ਹੈਲਪ ਕਰ ਸਕਦੇ ਹੋ। ਉਹਨੂੰ ਵੀ ਐਸਆਰ ਨੂੰ ਵੀ ਕਰ ਦਿੱਤਾ ਤੇ ਮੁੜ ਕੇ ਫੇਰ ਉਹਨੂੰ ਕੱਲੀ ਨੂੰ ਫੋਨ ਕੀਤਾ ਕਿ ਤੇਰੀ ਆਵਾਜ਼ ਨਹੀਂ ਸਹੀ ਆ ਰਹੀ ਸੀ ਤੇ ਤੇਰਾ ਮੈਂ ਵਾਈਬਾ ਬਾਅਦ ਚ ਲੈ ਲੈਣਾ। ਮੁੜ ਕੇ ਉਹਨੂੰ ਕਹਿੰਦੇ ਸਰ ਕਿ ਮੈਂ ਤੂੰ ਮੈਨੂੰ ਦਿਖਦੀ ਆ, ਮੈਨੂੰ ਤਾਂ ਲੱਗਦਾ ਤੂੰ ਰੋ ਕੇ ਹਟੀਆਂ, ਤੁਸੀਂ ਰੋ ਕੇ ਹਟੇ ਹੋ। ਤੇ ਉਹ ਕਹਿੰਦੀ ਸਰ ਨਹੀਂ ਮੈਂ ਰੋ ਕੇ ਨਹੀਂ ਹਟੀ। ਕਹਿੰਦਾ ਵੀ ਮੈਂ ਤੁਹਾਨੂੰ ਆਪਣੀ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ ਕਿ ਮੈਂ ਬਹੁਤ ਦੁੱਖ ਚ ਰਿਹਾ। ਮੇਰੇ ਇੱਥੇ ਇੱਕ ਮੈਮ ਹੁੰਦੇ ਸੀਗੇ, ਉਹ ਮੇਰੀ ਭੈਣ ਸੀਗੀ, ਮਾਂ ਨਾਲ ਦਿਲ ਲਾ ਲਿਆ, ਇਹ ਉਹ ਫਲਾਣਾ ਟਿਮਕਣਾ, ਉਹਦੀ ਇੰਗੇਜਮੈਂਟ ਹੋ ਗਈ, ਮੈਨੂੰ ਬੜਾ ਦੁੱਖ ਹੋਇਆ। मामला हुशियारपुर के निजी कॉलेज का। इन विद्यार्थियों ने अपने कॉलेज के एचओडी से इल्जाम लगाए ने कि इस प्रोफेसर वालों साडे नाल गलत अते अश्लील गलबात की गई है। आओ विखाने आ तुहानू पूरा मामला। सर एचओडी साडे कॉलेज के कुड़ियां नाल गलत गल्लां करदे आ। उन्हां नू जिद्दन साडा परसों वाइवा सी तो उन्हां नू कहा कि सारे बच्चों नाल गल हो गई, सानू पहले कहिंदे कि सीआर विच रहेगा, एग्जिस्ट नहीं करेगा जूम ऐप चो। मुड़ के फिर खुद ही एग्जिस्ट करता, ते मेरी ही क्लास की कुड़ी है एक, ते ओनू कहिंदे कि तेरा वाइवा होएगा। फिर ओनू बोलते कि तेरी आवाज नहीं आ रही, सानू सारे नू कट दिता गया, ओनू भी एस आर नू भी कट दिता। ते मुड़ के फिर ओनू कल्ली नू फोन किया कि तेरी आवाज नहीं सही आ रही सी, ते तेरा मैं वाइवा बाद चो ले लैंदा। फिर साढ़े तीन तुसी मैनू सारे दसोगे, साढ़े तीन की वाइवा का टाइम होया, सारे बच्चे जबकि एक या डेढ़ दे विच खत्म हो चुका ही वाइवा। तो ओनू कल्ली नू साढ़े तीन बजे फोन करके वाइवा करन दा कोई मतलब ही नहीं सीगा। तो उन्होंने फिर की किया, मैसेज किया, कहते कि मैं तेन फोन करदा आ, तो फोन करके उन्हें फोन से गल भी की। तो मुड़ के उन्होंने कहते सर कि मैं तू मैन दिखती है, मैंने इदा लगता तू रो के हटी है, तुम रो के हटे हो। तो कहती सर नहीं मैं रो के नहीं हटी। कहते मैं लगता है, कहते अच्छा, कहते तुम सारी दिहाड़ी कॉलेज फोन हैडफोन्स लगा के रेंदे हो, तो हैडफोन्स लगाने कोई गलत गल तो नहीं, बच्चे अपने साउंड सुन, अपने म्यूजिक सुनो, उन्होंने मर्जी, क्लास फ्री होंगी जो। तो कहते हैडफोन लगा के रेंदे हो, तुहाडा कोई बॉयफ्रेंड है कि मतलब सर का कोई मतलब बनता है कि स्टडी बारे तुसी पूछो, जो पूछना है तो वो मारे मतलब ही नहीं है पूछने का, ठीक है ना। तो मुड़ के उन्होंने यह गल पूछी, तो उस तो बाद उन्होंने कहते कि मैं तुहानू अपनी परसनल एक्सपीरियंस शेयर करना चाहता कि मैं बहुत दुख च रहा। मेरे इत्थे एक मैम होंदे सीगे, वो मेरी भैन सीगे, मां नाल दिल ला लिया, ये वो फलाना ढिमकना, उहदी इंगेजमेंट हो गई, मैनूं बड़ा दुख होया। मैं रोया, मेरे दिल कहिंदा मैं जफ्फी पा के रोवां किसे नूं, मैं किसे पेड़ नूं जफ्फी पा के रोवां, तुसीं मेरा हौसला वधा सकदे हो, मेरी हैल्प कर सकदे हो। लड़की बोलती दसूए दी क्लासमेट, ओने मेनू दसिया फोन ते ऐदा ऐदा गल हुई, आ गल हुई, पहला उन्होंने गल हुई, फिर ओने इन दसिया, इन्हें तैनू दसिया, ਇਦਾਂ ਦੱਸਣ ਚ ਕਈ ਗੱਲਾਂ ਚ ਥੋੜਾ ਬਹੁਤਾ ਅੱਗੇ ਪਿੱਛਾ ਹੋ ਜਾਂਦਾ, ਜਿਹੜੀ ਉਹ ਗੱਲ ਦੀ ਜਿਹੜੀ ਅਸਲੀ ਭਾਵਨਾ ਹੁੰਦੀ ਕਈ ਵਾਰੀ ਉਹ ਤੋਂ ਅੱਗੇ ਪਿੱਛੇ ਹੋ ਜਾਂਦੀ ਆ। ਇਸ ਕਰਕੇ ਉਹਨੂੰ ਵੀ ਹੁਣ ਅਸੀਂ ਜੋ ਹੈਗਾ ਸੋਮਵਾਰ ਤੋਂ ਫੇਜਲੇ ਕਾਲਜ ਜਾਣਾ, ਉਹਨਾਂ ਜਿਹੜਾ ਵੀ ਸਾਡੇ ਨੋਟਿਸ ਆਉਂਦਾ ਉਹਨਾਂ ਦੋਨਾਂ ਬੱਚਿਆਂ ਨੂੰ ਫੋਨ ਨੰਬਰ ਲੈ ਕੇ ਔਰ ਕਾਲਜ ਵੱਲੋਂ ਫੋਨ ਜਾਏਗਾ ਵੀ ਤੁਸੀਂ ਕਦੀ ਵੀ ਆ ਕੇ ਆਪਣੀ ਸ਼ਿਕਾਇਤ ਦਰਜ ਕਰ ਸਕਦੇ, ਆਪਣੇ ਗ੍ਰੀਵੈਂਸ ਡਿਸਕਸ ਕਰ ਸਕਦੇ। ਦੋਨਾਂ ਨੂੰ ਮੈਸੇਜ ਆਏਗਾ, ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਆਓ ਔਰ ਮਿਲੋ। ਕਈ ਬੱਚਿਆਂ ਨੂੰ ਕੱਲ ਕਈ ਹਾਜ਼ਰ ਨਹੀਂ ਹੁੰਦੀ, ਉਹਨਾਂ ਨੇ ਇਹ ਵੀ ਕਿਹਾ ਵੀ ਮੈਨੂੰ ਇਹ ਕਹਿੰਦੇ ਸੀ ਵੀ ਤੇਰ ਕੰਨਾਂ ਚ ਤੂੰ ਏਅਰਫੋਨ ਲਾ ਛੱਡਦੀ ਆ, ਇਹ ਕਿਉਂ ਵੀ ਕੋਈ ਬੁਆਏਫ੍ਰੈਂਡ ਨਾਲ ਗੱਲ ਕਰਦੀ ਹੈ, ਇਸ ਗੱਲ ਦਾ ਉਹਨੂੰ ਪਿੰਚ ਹੋਇਆ। ਇਹ ਠੀਕ ਹੈ, ਕਹਿਣ ਵਾਲੇ ਨੂੰ ਵੀ ਸੰਕੋਚ ਨਾ ਕਹਿਣਾ ਚਾਹੀਦਾ, ਪਰ ਕਈ ਵਾਰੀ ਸਹਿ ਸੁਭਾਏ ਬੰਦਾ ਕਹਿੰਦਾ ਪਰ ਦੂਸਰਾ ਬੰਦਾ ਠੀਕ ਨਹੀਂ ਸਮਝਦਾ। ਉਹ ਅੱਜ ਕੱਲ ਅੱਜ ਤੱਕ ਕਦੀ ਵੀ ਨਾ ਤਾਂ ਫਿਜ਼ੀਕਲੀ ਆਪਸ ਚ ਬਹੁਤੇ ਮਿਲੇ ਆ, ਨਾ ਕੋਈ ਗੱਲ ਹੋਈ ਸਵਾਏ ਵਾਇਬਾ ਦੇ ਦੌਰਾਨ ਵੀ ਤੂੰ ਕੱਲ ਨੂੰ ਦੇ ਦੇਈ, ਅੱਜ ਦੇ ਦੇਈ, ਸ਼ਾਮ ਨੂੰ ਦੇ ਦੇਈ, ਮੇਰੇ ਕੋਲ ਕਲਾਸ ਲੈ ਲਈ, ਮੈਂ ਤੈਨੂੰ ਪੜ੍ਹਾ ਦੂੰਗਾ, ਮੈਂ ਤੈਨੂੰ ਕਰਾ ਦੂੰਗਾ। ਇਸ ਤੋਂ ਅੱਗੇ ਮੈਨੂੰ ਉਹਦੇ ਚ ਹੋਰ ਕੁਛ ਸੁਣਨ ਨਹੀਂ ਕਿਹਾ ਨੇ ਬਾਹਰ ਬੋਲੇ ਸੀ ਜਾਂ ਆਏ ਸੀ, ਮੈਂ ਵੀ ਉਹ ਵੀਡੀਓ ਦੇਖੀ ਹੈ ਥੋੜ੍ਹੀ ਜਿਹੀ। ਉਹਦੇ ਚ ਇੱਕ ਟਰਾਵੀਓਤ ਲੜਕਾ ਜਿਹੜਾ ਸਾਡੇ ਕੋਲ ਚਾਰ ਸਾਲ ਪਹਿਲਾਂ MSc ਐਗਰੀਕਲਚਰ ਕੀਤੀ, ਉਹਨੇ ਹੁਣ ਪੰਜਵੇਂ ਸਾਲ 'ਚ ਉਹਨੇ PGDCA 'ਚ ਇੱਕ ਸਾਲ ਦੇ ਡਿਪਲੋਮੇ 'ਚ ਸਾਡੇ ਕੋਲ ਐਡਮਿਸ਼ਨ ਆ ਅਤੇ ਸੈਕਿੰਡ ਸਮੈਸਟਰ ਉਹਦਾ ਚੱਲਦਾ। ਉਹਨੇ ਸਾਰੀ ਫੀਸ ਜਮ੍ਹਾਂ ਕਰਾ ਦਿੱਤੀ, ਜਿਹੜੀ ਡਿਗਰੀ ਕੋਈ ਗੱਲ ਕਰਦਾ, ਉਹਨੇ ਡਿਗਰੀ ਦੀ ਗੱਲ ਨਹੀਂ ਕੀਤੀ, ਮੈਂ ਨਹੀਂ ਉਹਦੇ ਤੋਂ ਸਮਝਾ ਦਿੱਤੀ ਵੀ ਮੈਨੂੰ ਡਿਗਰੀ ਨਹੀਂ ਮਿਲੀ, ਪਰ ਫਿਰ ਵੀ ਤੁਹਾਡੀ ਜਾਣਕਾਰੀ ਲਈ ਦੱਸਦਾ ਵੀ ਜਦੋਂ ਚਾਰ ਸਾਲ ਦੀ ਤਿੰਨ ਸਾਲ ਦੀ ਡਿਗਰੀ ਕੰਪਲੀਟ ਹੋ ਜਾਂਦੀ ਹੈ
ਉਹਦੀ ਮਾਰਕਸ਼ੀਟ ਆ ਜਾਂਦੀ ਹੈ ਅਤੇ ਮਾਰਕਸ਼ੀਟ ਉਹਨੂੰ ਦੇ ਦਿੱਤੀ ਜਾਂਦੀ। ਜਿਹੜੀਆਂ ਡਿਗਰੀਆਂ ਹੁੰਦੀਆਂ ਉਹ ਕਾਲਜ ਯੂਨੀਵਰਸਿਟੀ ਸਾਲ 6 ਮਹੀਨੇ ਦੇ ਵਿੱਚ ਵਿੱਚ ਦਿੰਦੀ ਹੈ। ਅਤੇ ਬੱਚਿਆਂ ਦੀ ਆਮ ਖਾਹਿਸ਼ ਹੁੰਦੀ ਹੈ ਵੀ ਡਿਗਰੀ ਲੈਣ ਲੱਗਿਆਂ ਸਾਨੂੰ ਕੱਪੜੇ ਪਾਏ ਹੋਣ ਡਿਗਰੀ ਵਾਲੇ, ਕੋਈ ਚੰਗਾ VIP ਆ ਕੇ ਸਾਨੂੰ ਡਿਗਰੀ ਲੈ। ਉਹਦੇ ਲਈ ਅਸੀਂ ਕਨਵੋਕੇਸ਼ਨ ਕਰਦੇ ਹਾਂ ਅਤੇ ਕਨਵੋਕੇਸ਼ਨ 'ਚ ਉਹਨਾਂ ਨੂੰ ਡਿਗਰੀਆਂ ਦਿੰਦੇ ਹਾਂ। ਪਿਛਲੇ ਸਾਲ ਅਸੀਂ ਕਨਵੋਕੇਸ਼ਨ ਨਹੀਂ ਕੀਤੀ, ਉਹ ਤੋਂ ਪਿਛਲੇ ਸਾਲ ਅਸੀਂ ਕਨਵੋਕੇਸ਼ਨ ਕੀਤੀ ਸੀ, ਜਿਹੜੀਆਂ ਡਿਗਰੀਆਂ ਆਈਆਂ ਸੀ ਦੇ ਦਿੱਤੀਆਂ ਸੀ। ਸਰ ਇੱਕ ਲੜਕੇ ਦਾ ਇੱਥੇ ਕਹਿੰਦੇ ਕਿਹਾ ਵੀ ਸਾਡੇ ਕੋਲ 18,000 ਰੁਪਏ ਦੀ ਮੰਗ ਕੀਤੀ ਗਈ ਆ। ਉਹਨੇ ਕਿਤੇ ਐਡਮਿਸ਼ਨ ਲਈ ਜੋ ਮੇਰੀ ਜਾਣਕਾਰੀ ਹਾਲੇ ਮੈਨੂੰ ਉਹਦਾ ਨਾਂ ਨਹੀਂ ਪਤਾ ਲੱਗਾ, ਜੋ ਮੇਰੀ ਜਾਣਕਾਰੀ 'ਚ ਆਈ ਆ ਵੀ ਉਸ ਬੱਚੀ ਨੇ ਐਡਮਿਸ਼ਨ ਲਈ, ਇੱਕ ਸਾਲ ਸਾਡੀ ਕੋਲ ਪੜ੍ਹਦੀ ਰਹੀ, ਪੜ੍ਹਨ ਤੋਂ ਬਾਅਦ ਉਹਨੇ ਇਮਤਿਹਾਨ ਨਹੀਂ ਦਿੱਤੇ ਤਾਂ ਉਹਨੇ ਕਿਹਾ ਵੀ ਮੇਰੇ ਜਿਹੜੀਆਂ ਪੁਰਾਣੀਆਂ ਮੇਰੇ ਕਾਗਜ਼ ਆ ਉਹ ਦਿਓ ਵਾਪਸ। ਨਵੀਂ ਡਿਗਰੀ ਉਹਦੀ ਹੋਈ ਨਹੀਂ, ਤਾਂ ਮਤਲਬ BSc IT ਦੀ ਸਟੂਡੈਂਟ ਅਤੇ ਫਸਟ ਈਅਰ ਦੀ ਸਟੂਡੈਂਟ ਸੀ ਆ, ਹੈ ਨਾ। ਉਹ ਜਿਹੜੇ ਪੁਰਾਣੇ ਮੰਗਦੇ, ਜਿਸਲੇ ਕੋਈ ਮੰਗੇ ਤਾਂ ਜਿਸਲੇ ਸਾਨੂੰ ਸਕਾਲਰਸ਼ਿਪ ਨਾਲ ਉਹਦਾ ਅਪਲਾਈ ਹੋਣਾ ਹੋਵੇ, ਫਿਰ ਅਸੀਂ ਉਹਨੂੰ ਕਹੀਦਾ ਪੈਸੇ ਦੇ ਫੀਸ।